हेलो जी, मेरे वालों प्यार भरी सत श्री अकाल जी सारिआं नूं। गो मल्टी चैनल दे विच मेरीआं भैणां ते मेरे वीरां दा स्वागत आ। अज आपां एलोवेरा दा अचार बनाउण दा तरीका लैके आए हां। एलोवेरा दा अचार किवें बनाउणा, बहुत ही सौखे तरीके दे नाल जिहड़ा आपां एलोवेरा दा अचार बना के दिखावांगे, जो कि अपनी सेहत दे लई काफ़ी फायदेमंद आ। काफ़ी एलोवेरा दे विच गुण पाए गए आ। हाँ जी, ये आपां एलोवेरा दे दो पीस लए आ। ये थानू दिखावे किमें कट्टने ये आप की मसाले ले आ। ये मेथे ले एक चमच, राई एक चमच, जमैन एक चमच, तो सौंफ एक चमच, ये काला नमक, तो काली मिर्च, तो अमचूर पाउडर अद्धा अद्धा चमच। ये शक्कर ले आ नमक मिर्च हल्दी, तो सरों का तेल। हुण आपां सब तो पहला की करना, एलोवेरा दे पीस आ जिहड़े आपां कट के तैयार करने आ। सब तो पहला आपां अगला हिस्सा इस तरीके दे नाल कट देवांगे। हुण जिहड़े साइडां ते इहदे कांटे आ उह वी आपां शैल आ जिहड़ी इन्हां कांटियां नूं इस तरीके दे नाल आ जिहड़े आपां ला देने आ, कट देना इन्हां नूं साइडां जिहड़ियां दोनों आपां जिहड़ियां कांटेदार आ इन्हां नूं कट देना। उस तो बाद आपां इहदे जिहड़े पीस आ कट्टणे आ। एलोवेरा दे जिहड़े आपां कई तरीकिआं दे नाल जिहड़ा आपां एलोवेरा नूं वरत सकदे आं। एलोवेरा दा जिहड़ा आपां घरे जूस भी बना सकदे आं, एलोवेरा दा मुरब्बा भी बना सकदे आं, ते एलोवेरा दी सब्जी भी, ते एलोवेरा दे यानी कि आपां अचार भी बना सकदे आं। किसी भी तरीके दे नाल आपां एलोवेरा नूं जिहड़ा आपां वरत सकदे आं, अपनी मर्जी आ। जिवें भी आपां नूं कोई भी जिहड़ा तरीका आपां नूं वधिया लगदा, तुहानूं असीं एलोवेरा दा जूस भी बना के दिखावांगे, ते मुरब्बा भी बना के जरूर दिखावांगे। ये आपां एलोवेरा दे जिहड़े पीस आ मैं छोटे छोटे कट लए, अपनी मर्जी आ जिहड़े इन्हां नूं कि भी वड्डे जां छोटे पीस आ जिहड़े कट लैणे। हुण आपां इसे तर्हां दूसरा पीस भी कट लैणा। एलोवेरा दा जिहड़ा जूस आ उह पेट दीआं काफ़ी प्रॉब्लमां नूं ठीक करदा, लीवर दीआं जिहड़ियां प्रॉब्लमां नूं ठीक करदा, हाई ब्लड प्रैशर नूं भी ठीक करदा, होर भी काफ़ी सारियां बीमारियां नूं जिहड़ा एलोवेरा ठीक करदा। लो जी, मैं पहलां पानी गर्म होण लई रख दित्ता सी, हुण इस दे विच जिहड़े आपां एलोवेरा दे पीस कट्टे आ इहनूं चंगी तर्हां उबालांगे। 5-7 मिनट वास्ते इहनूं चंगी तरहां जिहड़े इहदे उबाला दिवाउणा। उबाला जिहड़ा है आपां तां दिवाउणा इहदा पानी दे विच, क्योंकि इक तां जिहड़ा इहदे विच कड़वापन सैलापन हुंदा एलोवेरा दा उह काफ़ी दूर हो जूगा, ते इक जिहड़ा इह इहदी जिहड़ी उपरली शैल आ आपां उह लाई नहीं, ते इह जिहड़ी शैल आ जिहड़ी इह सॉफ्ट हो जूगी, नरम हो जूगी। इस लई जिहड़ा आपां इहनूं उबालणा बहुत जरूरी आ, क्योंकि थोड़ा जिहड़ा इह एलोवेरा दा टेस्ट हुंदा इक सैलापन कड़त्तण वाला हुंदा। एलोवेरा जिहड़ा अपना वैसे दो तरहां दा कहिंदे हुंदा वी, इक कड़वा इक मिठा, पर जाने कि तकरीबन थोड़ा हुंदा तां कड़वा सैला। आ देखो जिहड़ा हजे अपना एलोवेरा इह पूरी तरह उबालिया नहीं गया, इहदा जिहड़ा कलर आ उह चेंज नहीं होया, इस नूं हजे होर आपां जिहड़ा 2-3 मिनट वास्ते इसे तरह उबाले दवावांगे। जिहड़ा इहदा चंगी तरह इहदा आह भाग आ हरा, शैल जिहड़ी हरी आ इहनूं आपां पीला होण तक जिहड़ा उबालणा, ते इहदी जिहड़ी शैल आ उह देखांगे आपां वी सॉफ्ट हो गई जां नहीं। आ देखो कलर देखो अगे नालों काफ़ी चेंज हो गया, ते जिहड़ी इहदी शैल आ उह वी जिहड़ी सॉफ्ट हो चुकी आ। इस नूं हुण पानी दा कलर भी देखो किन्ना चेंज हो गया, उह वी पीलापन आ गया पानी दे विच। ते जदों भी जाने आपां एलोवेरा नूं जेकर उबालना तां इहनूं नमक पा के भी उबालिया जांदा, पर मैं इहदे विच जिहड़ा नमक नहीं पाया गा। हुणे आपां एलोवेरा नूं जिहड़ा आपां जाली दे नाल इक भांडे दे विच कढ लिया, ते पानी आ जिहड़ा आपां इहदे विच रहिण नहीं देणा गा, पानी नूं चंगी तरहां जिहड़ा एलोवेरा दे विचों कढ देणा। एलोवेरा नूं जिहड़ा आपां पानी दे विचों कढण तों बाद इहनूं बाहर धुप्प दे विच 5-6 घंटिआं वास्ते इस नूं सुकणा पावांगे, ਤਾਂ ਕਿ ਇਹਦਾ ਜਿਹੜਾ ਪਾਣੀ ਇਹਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਉਹ ਖਤਮ ਹੋ ਜਾਵੇ, ਸੁੱਕ ਜਾਵੇ, ਤੇ ਜਿਹੜਾ ਆਪਣਾ ਅਚਾਰ ਖਰਾਬ ਨਾ ਹੋਵੇ। ਹੁਣ ਮੈਂ ਬਾਹਰ ਇੱਕ ਮੰਜੇ ਉੱਪਰ ਕੱਪੜਾ ਵਿਛਾ ਕੇ ਧੁੱਪ ਦੇ ਵਿੱਚ ਜਿਹੜਾ ਇਸ ਨੂੰ ਪਾ ਦਿੱਤਾ। ਧੁੱਪ ਆ ਜਿਹੜੀ ਜ਼ਿਆਦਾ ਤੇਜ਼ ਤਾਂ ਹੈ ਨਹੀਂ, ਜੇਕਰ ਧੁੱਪ ਤੇਜ਼ ਹੁੰਦੀ ਤਾਂ ਜ਼ਿਆਦਾ ਵਧੀਆ ਰਹਿਣਾ ਸੀਗਾ। ਧੁੱਪ ਜਿਹੜੀ ਨੋਰਮਲ ਹੀ ਆ ਅਤੇ ਹਵਾ ਬਹੁਤ ਚੱਲ ਰਹੀ ਆ, ਚਲੋ ਕੋਈ ਗੱਲ ਨਹੀਂ, ਫਿਰ ਵੀ ਜਿੰਨਾ ਵੀ ਇਹਨੂੰ ਆਪਾਂ 4-5 ਘੰਟਿਆਂ ਵਾਸਤੇ ਇਸੇ ਤਰੀਕੇ ਦੇ ਨਾਲ ਜਿਹੜਾ ਆਪਾਂ ਧੁੱਪ ਹਵਾ ਦੇ ਵਿੱਚ ਰੱਖਾਂਗੇ, ਤਾਂ ਕਿ ਜਿਹੜਾ ਹੈ ਆਪਣਾ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਥੋੜ੍ਹਾ ਘੱਟ ਸਕੇ। ਆ ਦੇਖੋ ਮੈਨੂੰ 4-5 ਘੰਟਿਆਂ ਬਾਅਦ ਇਹਨੂੰ ਜਿਹੜਾ ਕਿ ਮੈਂ
ਰੱਖਿਆ ਸੀਗਾ। ਹੁਣ ਆਪਾਂ ਕੀ ਕਰਨਾ, ਗੈਸ ਉੱਪਰ ਆਪਾਂ ਕੜਾਹੀ ਰੱਖ ਦਿੱਤੀ, ਇਹਦੇ ਵਿੱਚ ਇੱਕ ਕੜਛੀ ਜਿਹੜੀ ਆਪਾਂ ਤੇਲ ਦੀ ਪਾਵਾਂਗੇ, ਸਰ੍ਹੋਂ ਦਾ ਤੇਲ। ਤੇਲ ਨੂੰ ਜਿਹੜਾ ਆਪਾਂ ਉਨੀ ਦੇਰ ਗਰਮ ਕਰਨਾ ਜਿੰਨੀ ਦੇਰ ਇਹਦੇ ਵਿੱਚੋਂ ਧੂੰਆਂ ਨਹੀਂ ਨਿਕਲ ਜਾਂਦਾ, ਤੇਲ ਦਾ ਜਿੰਨੀ ਦੇਰ ਕਲਰ ਨਹੀਂ ਚੇਂਜ ਹੋ ਜਾਂਦਾ, ਤੇਲ ਨੂੰ ਉਨੀ ਦੇਰ ਆਪਾਂ ਗਰਮ ਕਰਨਾ। ਤੇਲ ਨੂੰ ਕੱਚਾ ਨਹੀਂ ਰੱਖਣਾ, ਇਹਦਾ ਕੱਚਾ ਪਾਣਾ ਦੂਰ ਕਰ ਦੇਣਾ। ਤੇਲ ਦਾ ਕਲਰ ਆ ਚੇਂਜ ਹੋ ਚੁੱਕਿਆ, ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦਿੱਤਾ, ਇਹ ਮੇਥੇ ਆ ਇੱਕ ਚਮਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ ਇੱਕ ਚਮਚ। ਦੇਖੋ ਇਹਨਾਂ ਨੂੰ ਪਹਿਲਾਂ ਆਪਾਂ ਜਿਹੜੇ ਮਸਾਲੇ ਪਾਏ ਆ ਫਰਾਈ ਕਰ ਲਿਆ ਤੇਲ ਦੇ ਵਿੱਚ। ਹੁਣ ਆਪਾਂ ਇਹ ਜਿਹੜਾ ਐਲੋਵੈਰਾ ਦੇ ਪੀਸ ਆ ਉਬਾਲੇ ਹੋਏ, ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਫਰਾਈ ਕਰਨਾ, ਯਾਨੀ ਕਿ ਇਹਦੇ 'ਤੇ 5-7 ਮਿੰਟ ਲੱਗ ਹੀ ਜਾਂਦੇ ਆ ਫਰਾਈ ਕਰਨ 'ਤੇ, ਕਿਉਂਕਿ ਇਹਦੇ ਵਿੱਚ ਥੋੜ੍ਹਾ ਪਾਣੀ ਆ ਨਾ, ਪਾਣੀ ਜਿਹੜਾ ਆਪਾਂ ਫਰਾਈ ਕਰਕੇ ਇਹਨੂੰ ਬਿਲਕੁਲ ਖਤਮ ਕਰਨਾ, ਪਾਣੀ ਨਹੀਂ ਰਹਿਣ ਦੇਣਾ ਇਹਨੂੰ ਉਨੀ ਦੇਰ ਜਿਹੜਾ ਆਪਾਂ ਭੁੰਨਣਾ ਹੈ ਤੇਲ ਦੇ ਵਿੱਚ ਫਰਾਈ ਕਰਨਾ। ਆ ਦੇਖੋ ਇਹਦਾ ਜਿਹੜਾ ਕਲਰ ਆ ਹੋਰ ਵੀ ਜਿਹੜਾ ਐਲੋਵੈਰਾ ਦਾ ਚੇਂਜ ਹੋ ਜਾਊਗਾ ਭੁੰਨਣ ਦੇ ਨਾਲ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਐਡ ਕਰਾਂਗੇ। ਐਲੋਵੈਰਾ ਜਿਹੜਾ ਥੋੜ੍ਹਾ ਇਹ ਗਰਮ ਹੁੰਦਾ, ਇਹਦੀ ਜਿਹੜੀ ਤਸੀਰ ਹੁੰਦੀ ਹੈ ਨਾ ਇਹ ਗਰਮ ਹੁੰਦੀ, ਇਹਨੂੰ ਬਹੁਤ ਘੱਟ ਜਿਹੜਾ ਕਿ ਆਪਾਂ ਵਰਤਣਾ ਹੁੰਦਾ। ਜਿਵੇਂ ਕਿ ਅਚਾਰ ਆ ਇਹ ਗਰਮ, ਇਹਦੀ ਜਿਹੜੀ ਤਸੀਰ ਆ ਇਹ ਗਰਮ ਹੋ ਜਾਣੀ ਆ ਬਹੁਤ, ਯਾਨੀ ਕਿ ਜ਼ਿਆਦਾ ਇੱਕ ਸਬਜ਼ੀ ਦੀ ਤਰ੍ਹਾਂ ਤਾਂ ਖਾਧੀ ਨਹੀਂ ਜਾਣੀ, ਜਿਸ ਤਰ੍ਹਾਂ ਆਪਾਂ ਇੱਕ ਅੰਬ ਦੇ ਅਚਾਰ ਦੀ ਫਾੜੀ ਕੁਛ ਯਾਨੀ ਕਿ ਇੱਦਾਂ ਲੈਂਦੇ ਹਾਂ, ਇਸ ਤਰੀਕੇ ਦੇ ਨਾਲ ਹੀ ਜਿਹੜਾ ਆਪਾਂ ਐਲੋਵੈਰਾ ਦਾ ਅਚਾਰ ਖਾਣਾ ਹੈ। ਜਦੋਂ ਵੀ ਆਪਾਂ ਰੋਟੀ ਖਾਣੀ ਜਾਂ ਖਾਣਾ ਖਾਣਾ ਇੱਕ ਟਾਈਮ ਜਾਂ ਦੋ ਟਾਈਮ, ਯਾਨੀ ਕਿ ਆਪਾਂ ਸਿਰਫ ਇੱਕ ਪੀਸ ਜਾਂ ਦੋ ਪੀਸ ਹੀ ਜਿਹੜੇ ਆਪਾਂ ਰੋਟੀ ਦੇ ਨਾਲ ਖਾਣੇ ਆ, ਕਿਉਂਕਿ ਇਹਦੇ ਨਾਲ ਹੋ ਸਕਦਾ ਕਿ ਤੇਜ਼ਾਬ ਬਣ ਜਾਵੇ ਜਾਂ ਆਪਣੇ ਅੰਦਰ ਲੀਵਰ ਦੇ ਵਿੱਚ ਜਿਹੜੀ ਗਰਮੀ ਬਣ ਜਾਵੇ। ਇਸ ਤੋਂ ਕਰਕੇ ਆਪਾਂ ਇਹਨੂੰ ਘੱਟ ਖਾਣਾ, ਜ਼ਿਆਦਾ ਨਹੀਂ ਖਾਣਾ ਗਾ। ਤਾਂ ਕਰਕੇ ਜਿਹੜਾ ਆਪਾਂ ਅਚਾਰ ਆ ਬਿਲਕੁਲ ਥੋੜ੍ਹਾ ਪਾਇਆ, ਇਹੀ ਅਚਾਰ ਜਿਹੜਾ ਕਿ ਆਪਣਾ ਇੱਕ ਮਹੀਨਾ ਜਾਂ ਡੇਢ ਮਹੀਨਾ ਇਹਦੇ ਨਾਲ ਜਿਹੜਾ ਆਪਣਾ ਨਿਕਲ ਸਕਦਾ। ਆ ਦੇਖੋ ਐਲੋਵੈਰਾ ਦੇ ਜਿਹੜੇ ਪੀਸ ਆ ਚੰਗੀ ਤਰ੍ਹਾਂ ਆਪਾਂ ਜਿਹੜੇ ਇਹਨੂੰ ਫਰਾਈ ਕਰ ਲਿਆ, ਅਤੇ ਇਹਦਾ ਅੱਗੇ ਨਾਲੋਂ ਜਿਹੜਾ ਕਲਰ ਵੀ ਚੇਂਜ ਹੋ ਗਿਆ, ਅਤੇ ਇਹਦੇ ਵਿੱਚੋਂ ਜਿਹੜਾ ਪਾਣੀ ਸੀ ਉਹ ਖਤਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ ਪਾਵਾਂਗੇ। ਇਹ ਜਮੈਨ ਆ, ਰਾਈ, ਇਹ ਛੋਟਾ ਇੱਕ ਇੱਕ ਚਮਚ ਲਿਆ। ਮਸਾਲੇ ਆਪਾਂ ਆਪਣੀ ਮਰਜ਼ੀ ਮੁਤਾਬਕ ਪਾ ਸਕਦੇ ਹਾਂ, ਜੋ ਵੀ ਆਪਾਂ ਨੂੰ ਪਸੰਦ ਆ ਇਹਦੇ ਵਿੱਚ, ਉਹ ਜੇਕਰ ਸਕਿੱਪ ਕਰਨੇ ਆ ਤਾਂ ਉਹ ਵੀ ਕਰ ਸਕਦੇ ਹਾਂ, ਜੇਕਰ ਹੋਰ ਇਹਨਾਂ ਤੋਂ ਅਲੱਗ ਪਾਉਣੇ ਆ ਤਾਂ ਉਹ ਵੀ ਪਾ ਸਕਦੇ ਹਾਂ। ਇਹ ਹੈਗੀ ਹੈ ਕਾਲੀ ਮਿਰਚ, ਅੰਬਚੂਰ ਅਤੇ ਕਾਲਾ ਨਮਕ। ਅੰਬਚੂਰ ਦੀ ਜਗ੍ਹਾ ਜੇਕਰ ਆਪਣੇ ਕੋਲ ਲੈਮਨ ਜੂਸ ਹੋਵੇ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ। ਇਹ ਜਿਹੜਾ ਅੰਬਚੂਰ ਪਾਉਣਾ ਜਾਂ ਲੈਮਨ ਜੂਸ ਪਾਉਣਾ, ਇਹ ਇੱਕ ਖਟਾਸ ਵਜੋਂ ਪਾਉਣਾ, ਇਹਦੇ ਵਿੱਚ ਖੱਟਾਪਣ ਪਾਉਣਾ, ਤਾਂ ਕਿ ਦੇਖੋ ਨਮਕ ਜਿਹੜਾ ਪਾਉਣਾ ਆਪਾਂ ਸਵਾਦ ਅਨੁਸਾਰ ਪਾਉਣਾ, ਜਿਵੇਂ ਆਪਾਂ ਦਾਲ ਸਬਜ਼ੀ 'ਚ ਜਿੰਨਾ ਨਮਕ ਖਾਂਦੇ ਹਾਂ ਉਸ ਹਿਸਾਬ ਦੇ ਨਾਲ ਪਾਉਣਾ। ਮਿਰਚ ਥੋੜ੍ਹੀ ਇਹਦੇ ਵਿੱਚ ਵੱਧ ਹੀ ਚੱਲੂਗੀ, ਤਾਂ ਕਿ ਜਿਹੜਾ ਆਪਾਂ ਨੂੰ ਅਚਾਰ ਦਾ ਸਵਾਦ ਆ ਜਿਹੜਾ ਉਹ ਸਹੀ ਲੱਗੇ, ਵੀ ਕਸੈਲਾਪਣ ਜਾਂ ਕੌੜਾਪਣ ਨਾ ਲੱਗੇ। ਹਲਦੀ ਇੱਕ ਚਮਚ, ਥੋੜ੍ਹਾ ਯਾਨੀ ਕਿ ਨਮਕ ਮਿਰਚ ਆ ਜਿਹੜਾ ਆਪਾਂ ਤੇਜ਼ ਹੀ ਰੱਖਣਾ ਹੈ, ਘੱਟ ਨਹੀਂ ਪਾਉਣਾ, ਤਾਂ ਕਿ ਜਿਹੜਾ ਆਪਾਂ ਨੂੰ ਇਹ ਐਲੋਵੈਰਾ ਦਾ ਅਚਾਰ ਹੈ ਜਿਹੜਾ ਆਪਾਂ ਨੂੰ ਸਵਾਦ ਲੱਗੇ, ਕੌੜਾਪਣ ਕਸੈਲਾਪਣ ਨਾ ਆਵੇ ਖਾਂਦੇ ਸਮੇਂ। ਅਤੇ ਅੰਬਚੂਰ ਪਾਊਡਰ ਆ ਜਿਹੜਾ ਖਟਾਸ ਆ ਉਹ ਵੀ ਜਿਹੜਾ ਇਹਦੇ ਕਸੈਲਾਪਣ ਆ ਕੜੱਤਣ ਨੂੰ ਦੂਰ ਕਰਦਾ। ਇਹ ਆਪਾਂ ਸ਼ੱਕਰ ਲਈ ਆ, ਸ਼ੱਕਰ ਦੇ ਜਿਹੜੇ ਆਪਾਂ 2 ਚਮਚ ਪਾਵਾਂਗੇ ਇਸ ਦਾ ਸਵਾਦ ਵਧਾਉਣ ਵਾਸਤੇ, ਜਿਹੜਾ ਕਿ ਇਹਦੇ ਵਿੱਚੋਂ ਮਿਠਾਸ ਆਵੇ। ਇਹਦੇ ਵਿੱਚ ਆਪਾਂ ਗੁੜ ਵੀ ਪਾ ਸਕਦੇ ਹਾਂ, 2 ਚਮਚ ਚੀਨੀ ਦੇ ਵੀ ਪਾ ਸਕਦੇ ਹਾਂ, ਜੇਕਰ ਸ਼ੂਗਰ ਦੇ ਮਰੀਜ਼ ਆ ਤਾਂ ਉਹ ਸ਼ੱਕਰ ਜਾਂ ਗੁੜ ਪਾ ਲਓ, ਚੀਨੀ ਨਾ ਪਾਓ। ਹੁਣ ਜਿਹੜਾ ਆਪਣਾ ਐਲੋਵੈਰਾ ਦਾ ਅਚਾਰ ਆ ਬਣ ਕੇ ਰੈਡੀ ਹੋ ਚੁੱਕਿਆ, ਇਹਨੂੰ ਆਪਾਂ ਕੁਛ ਟਾਈਮ ਲਈ ਠੰਡਾ ਹੋਣ ਲਈ ਰੱਖਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਕੱਚ ਦੇ ਮਰਤਬਾਨ ਵਿੱਚ ਪਾ ਕੇ ਰੱਖਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ, ਇੱਕ ਭਾਂਡੇ ਦੇ ਵਿੱਚ ਜਿਹੜਾ ਆਪਾਂ ਕੱਢ ਦਿੰਦੇ ਹਾਂ ਅਚਾਰ ਨੂੰ। ਉਸ ਤੋਂ ਬਾਅਦ ਜਦੋਂ ਇਹ ਠੰਡਾ ਹੋ ਗਿਆ ਉਦੋਂ ਆਪਾਂ ਜਿਹੜਾ ਕੱਚ ਦਾ ਮਰਤਬਾਨ ਜਾਂ ਵਧੀਆ ਪਲਾਸਟਿਕ ਦਾ ਡੱਬਾ ਲੈ ਕੇ ਉਹਦੇ ਵਿੱਚ ਜਿਹੜਾ ਆਪਾਂ ਸੇਵ ਕਰ ਸਕਦੇ ਹਾਂ। ਲਓ ਜੀ, ਮੈਂ ਐਲੋਵੈਰਾ ਦਾ ਅਚਾਰ ਬਣਾਇਆ, ਤੁਹਾਨੂੰ ਕਿਵੇਂ ਲੱਗਿਆ? ਵਧੀਆ ਲੱਗਿਆ ਤਾਂ ਤੁਸੀਂ ਮੈਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ।
जे मेरी वीडियो थानू पसंद आती है तो तुसी शेयर जरूर कर दिया करो। देखो ठंडा होने तो बस सिर्फ इन्ना क अचार आ जिहड़ा आपां रोटी दे नाल खाणा, इदू ज़्यादा नहीं खाणा क्योंकि अचार आ जिहड़ी इहदी तसीर आ वह गर्म हो गई। चलो ठीक है जी, अगली वीडियो दे विच आपां फिर मिलते हैं। ओके बाय बाय।